ਇੱਕ ਵਰਨਾ ਕਾਰ ਪਿੱਛੋਂ ਆਈ ਅਤੇ ਉਹਦੇ 'ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਖੜ ਗਿਆ ਮੋਗਾ ਜਿਊਲਰ ਦੇ ਅੱਗੇ। ਜਦੋਂ ਇਹ ਪੌੜੀ ਚੜ੍ਹਨ ਨਹੀਂ ਲੱਗੀ ਉਹਨਾਂ ਦੀ ਦੁਕਾਨ 'ਤੇ ਤਾਂ ਇਹਨਾਂ ਦਾ ਪਰਸ ਖੋ ਕੇ ਉਹ ਭੱਜ ਗਈ। ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ ਉਹ ਹਜੇ ਫੜਨਾ ਬਾਕੀ ਹੈ। ਟੋਟਲ ਜਿਹੜੀ ਵਾਰਦਾਤ 'ਚ ਖੋਹੀ ਗਈ ਰਕਮ ਸੀ ਉਹ 34,000 ਰੁਪਏ ਸੀਗੇ ਅਤੇ ਉਹਨਾਂ ਨੇ ਅਲੈਜ ਕੀਤਾ ਹੈ ਕਿ 2 ਚਾਂਦੀ ਦੀਆਂ ਚੇਨਾਂ ਸੀਗੀਆਂ ਅਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਅਤੇ ਹੋਰ ਜ਼ਰੂਰੀ ਕਾਗਜ਼ਾਤ। ਕੱਲ੍ਹ 11:30 ਵਜੇ ਦੀ ਗੱਲ ਹੈ ਜੀ, ਇਹ ਪਰਮਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਰਾਜਿਆਣਾ ਜਿਨ੍ਹਾਂ ਦੀ ਉਮਰ ਤਕਰੀਬਨ 55 ਸਾਲ ਹੈ, ਇਹ ਬੈਂਕ 'ਚ ਪੈਸੇ ਪਹਿਲਾਂ ਇਹਨਾਂ ਨੇ ਜਮ੍ਹਾਂ ਕਰਾਏ ਨੇ, ਫਿਰ ਕੁਛ ਪੈਸੇ ਇਹਨਾਂ ਨੇ ਮੋਗਾ ਜੂਲਰ ਜਿਹੜੇ ਹੈਗੇ ਨੇ ਉਹਨਾਂ ਦੇ ਦੇਣੇ ਸੀਗੇ, ਕੁਛ ਗਹਿਣੇ ਬਣਵਾਏ ਸੀ ਇਹਨਾਂ ਨੇ ਪਿਛਲੇ ਦਿਨਾਂ 'ਚ। ਉਹਦੇ ਪੈਸੇ ਦੇਣ ਲਈ ਜਦੋਂ ਜਾ ਰਹੇ ਸੀ ਤਾਂ ਇੱਕ ਵਰਨਾ ਕਾਰ ਪਿੱਛੋਂ ਆਈ ਅਤੇ ਉਹਦੇ 'ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਖੜ ਗਿਆ ਮੋਗਾ ਜੂਲਰ ਦੇ ਅੱਗੇ ਅਤੇ ਜਦੋਂ ਇਹ ਪੌੜੀ ਚੜ੍ਹਨ ਨਹੀਂ ਲੱਗੀ ਉਹਨਾਂ ਦੀ ਦੁਕਾਨ 'ਤੇ ਤਾਂ ਇਹਨਾਂ ਦਾ ਪਰਸ ਖੋ ਕੇ ਉਹ ਭੱਜ ਗਏ। ਤਾਂ ਇਹਨੇ ਵੀ ਪਿੱਛਾ ਕੀਤਾ ਕਾਰ ਦਾ ਹੈਂਡਲ ਫੜ ਕੇ, ਪਰ ਉਹ ਕਾਬੂ ਨੂੰ ਆਏ। ਫਿਰ ਸਾਡੇ PCR ਵਾਲੇ ਜਿਹੜੇ ਚੌਂਕ 'ਚ ਖੜ੍ਹੇ ਨੇ ਉਹਨਾਂ ਨੇ ਪਿੱਛਾ ਕੀਤਾ ਤਾਂ ਉਹਨਾਂ ਤੋਂ ਕਾਰ ਦਾ ਸਹੀ ਨੰਬਰ ਨਹੀਂ ਟਰੇਸ ਹੋਇਆ ਸੀ, ਜਿਹੜਾ ਕਿ ਬਾਅਦ 'ਚ ਨੰਬਰ ਜਦੋਂ ਸਹੀ ਟਰੇਸ ਹੋ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਗੱਡੀ ਜਿਹੜੀ ਹੈਗੀ ਹੈ ਕਿ ਇਹ ਰੋਡੇ ਪਿੰਡ ਦੀ ਹੈਗੀ ਹੈ। ਫਿਰ ਅਸੀਂ ਟੀਮਾਂ ਆਪਣੀਆਂ ਸਾਰੀਆਂ ਲਗਾਈਆਂ ਇਸ ਕੰਮ 'ਤੇ ਅਤੇ ਦੋਨੇ ਮੇਰੇ SHO ਵੱਖ ਵੱਖ ਟੀਮਾਂ ਸਾਡੀਆਂ PCR ਦੀਆਂ ਸਾਰੇ ਨੇ ਲੱਗ ਕੇ ਇਹ ਉੱਥੇ ਇੱਕ ਬੇਆਬਾਦ ਡੇਰਾ ਹੈਗਾ ਰੋਡੇ ਪਿੰਡ ਤੋਂ ਥੋੜ੍ਹਾ ਦੂਰ ਜਾ ਕੇ, ਉੱਥੋਂ ਇਹ ਕਾਰ ਸਮੇਤ 2 ਬੰਦੇ ਕਾਬੂ ਕਰਤੇ ਨੇ। ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ ਉਹ ਹਜੇ ਫੜਨਾ ਬਾਕੀ ਹੈ। ਇਹਨਾਂ ਤੋਂ ਪੁੱਛਗਿੱਛ ਤੋਂ ਟੋਟਲ ਜਿਹੜੀ ਵਾਰਦਾਤ 'ਚ ਖੋਹੀ ਗਈ ਰਕਮ ਸੀ ਉਹ 34,000 ਰੁਪਏ ਸੀਗੇ ਅਤੇ ਉਹਨਾਂ ਨੇ ਅਲੈਜ ਕੀਤਾ ਹੈ ਕਿ 2 ਚਾਂਦੀ ਦੀਆਂ ਚੇਨਾਂ ਸੀਗੀਆਂ ਅਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਅਤੇ ਹੋਰ ਜ਼ਰੂਰੀ ਕਾਗਜ਼ਾਤ ਸੀਗੇ ਜੋ ਕਿ ਬਰਾਮਦ ਹੋ ਚੁੱਕੇ ਨੇ। 34,200 ਰੁਪਏ ਵਿੱਚੋਂ 22,000 ਰੁਪਏ ਬਰਾਮਦ ਜੋ ਤੁਹਾਡੇ ਸਾਹਮਣੇ ਪਿਆ ਹੈਗਾ ਅਤੇ ਕਾਰ ਵੀ ਉਹਨਾਂ ਦੀ ਫੜ ਲਈ ਗਈ ਹੈ। ਇਸ ਵਿੱਚ ਮਤਲਬ SSP ਸਾਹਿਬ ਇਸ ਓਪਰੇਸ਼ਨ ਨੂੰ, ਸ਼੍ਰੀ ਵਿਵੇਕਸ਼ੀਲ ਸੋਨੀ ਸਾਹਿਬ ਇਸ ਓਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ, ਉਹ ਗਾਈਡੈਂਸ ਦੇ ਰਹੇ ਸੀਗੇ, ਗਾਈਡਲਾਈਨਸ ਦੇ ਰਹੇ ਸੀ, ਉਸ 'ਤੇ ਚੱਲਦੇ ਹੋਏ ਅਸੀਂ ਇਹ ਸਾਰੇ 'ਚ ਕਾਮਯਾਬ ਹੋਏ ਹਾਂ ਅਤੇ ਇਹਦੇ 'ਚ ਜਿਹੜਾ ਇੱਕ ਦੋਸ਼ੀ ਫੜਨਾ ਰਹਿ ਗਿਆ ਉਹਦੀ ਅੱਜ ਜਿਹੜੇ ਇਹਨਾਂ ਨੂੰ ਪੇਸ਼ ਕਰਾਂਗੇ ਅਸੀਂ, ਇਹਨਾਂ ਦਾ ਹੋਰ ਰਿਮਾਂਡ ਲਵਾਂਗੇ ਅਤੇ ਇਹਨਾਂ ਤੋਂ ਇਹ ਵੀ ਕਲੀਅਰ ਕਰਾਂਗੇ ਹੋਰ ਕਿਸੇ ਵਾਰਦਾਤ 'ਚ ਇਨਵੋਲਵਡ ਹੈਗੇ ਨੇ ਜਾਂ ਨਹੀਂ, ਅਤੇ ਇਹਨਾਂ ਦੇ ਤੀਸਰੇ ਜਿਹੜਾ ਸਾਥੀ ਆ ਉਹਨੂੰ ਵੀ ਫੜਨ ਦੀ ਕੋਸ਼ਿਸ਼ ਜਲਦੀ ਫੜ ਕੇ ਲਿਆਂਦਾ ਜਾਏ। ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ? ਹਜੇ ਤੱਕ ਜੋ ਪੁੱਛਗਿੱਛ ਹੋਈ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਇਹਨਾਂ ਦੇ ਖਿਲਾਫ਼ ਕੋਈ ਪਰਚਾ ਨਹੀਂ ਹੈ, ਇਹ ਨਸ਼ੇ ਕਰਨ ਦੇ ਆਦੀ ਹੈ। ਇਹਨਾਂ ਨੇ ਜਿਹੜੇ ਪੈਸੇ ਜਿਹੜੇ ਹੈਗੇ ਨੇ ਉਹ ਨਸ਼ੇ 'ਚ ਹੀ ਲਾਏ ਨੇ, ਬਾਕੀ ਜਿਹੜੇ ਪੈਸੇ ਨੇ ਇਹਨਾਂ ਨੇ ਨਸ਼ਾ ਖਰੀਦਿਆ ਹੈਗਾ ਉਹ ਨਸ਼ੇ ਦਾ ਜਿਹੜਾ ਹੈਗਾ ਉਹ ਵੀ ਕਾਬੂ ਅਸੀਂ ਕਰਾਂਗੇ ਜਲਦੀ ਕਾਬੂ। ਕਿੰਨੇ ਘੰਟੇ ਦੇ ਵਿੱਚ ਟਰੇਸ ਹੋ ਗਿਆ ਸਾਰਾ ਮਾਮਲਾ? ਇਹ ਤਕਰੀਬਨ 2 ਤੋਂ 2.5 ਘੰਟੇ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ, ਪਰ ਇਸ 'ਚ ਤੁਹਾਡੇ ਪੱਤਰਕਾਰਾਂ ਨੇ ਵੀ ਸਾਥ ਦਿੱਤਾ ਜਿਨ੍ਹਾਂ ਨੇ ਗੱਡੀ ਦਾ ਸਹੀ ਨੰਬਰ ਸਾਨੂੰ ਦੱਸਿਆ, ਜਿਸ ਤੋਂ ਬਾਅਦ ਅਸੀਂ ਇਹਨੂੰ ਆਪਦੀ ਸੋਰਸਿਸ ਲਾ ਕੇ ਗੱਡੀ ਟਰੇਸ ਕੀਤੀ, ਫਿਰ ਬੰਦੇ ਟਰੇਸ ਕੀਤੇ ਅਤੇ ਜਲਦੀ ਇਹ ਹੱਲ ਹੋ ਗਿਆ। ਸਰ, ਜਿਵੇਂ ਕਿਹਾ ਜਾਏ ਕਿ ਲੇਡੀਜ਼ ਦੇ ਕੋਲ 7 ਲੱਖ ਦੇ ਕਰੀਬ ਰਕਮ ਸੀ, ਇਹ ਕੀ ਮਾਮਲਾ ਸੀਗਾ ਜੀ? ਉਹ ਐਕਚੁਅਲੀ ਮਿਸਕਨਸੈਪਸ਼ਨ ਹੋ ਗਈ, ਉਹ ਦੇਰ ਇਜ਼ ਮਤਲਬ ਕਮਿਊਨੀਕੇਸ਼ਨ ਗੈਪ ਰਹਿ ਗਿਆ। ਉਹ ਦੱਸ ਰਹੇ ਸੀ ਕਿ ਉਹ ਪਹਿਲਾਂ 7 ਲੱਖ ਦਾ ਉਹਨਾਂ ਦੇ ਕੋਲ ਲਿਮਿਟ ਸੀਗੀ, ਉਹਦੇ ਵਿੱਚੋਂ 4.5 ਲੱਖ ਉਹ 2 ਕੁ ਦਿਨ ਪਹਿਲਾਂ ਜਮ੍ਹਾਂ ਕਰਾ ਗਏ ਸੀ, 1.5 ਲੱਖ ਕੱਲ੍ਹ ਜਮ੍ਹਾਂ ਕਰਾਇਆ ਸੀ, ਉਸ ਤੋਂ ਬਾਅਦ ਉਹਦੇ ਕੋਲ ਜਿਹੜੇ ਬਚਦੇ ਸੀ ਉਹ 34,000 ਰੁਪਏ ਸੀ, ਜਿਸ 'ਚੋਂ ਕੁਛ ਰੁਪਏ ਉਹਨੇ ਸੁਨਿਆਰੇ ਦੇ ਦੇਣੇ ਸੀਗੇ, ਪਰ ਉਹ ਜਦੋਂ ਉਹਨਾਂ ਨੇ ਇਕੱਲੀ ਲਿਮਿਟ ਤੱਕ ਹੀ ਸੁਣਿਆ ਵੀ ਲਿਮਿਟ ਕਿੰਨੀ ਹੈਗੀ ਹੈ, ਉਸ ਕਰਕੇ ਇਹ ਫਾਲਸ ਕਮਿਊਨੀਕੇਸ਼ਨ ਕਨਵੇ ਹੋਈ ਅੱਗੇ ਵੀ 7 ਲੱਖ ਹੈ। ਇਹ 7 ਲੱਖ ਨਹੀਂ ਸੀਗਾ, 34,000 ਸੀਗਾ, ਜਿਸ 'ਚੋਂ 22,000 ਰੁਪਏ ਰਿਕਵਰ ਹੋ ਚੁੱਕਿਆ,
ਤੇ ਬਾਕੀ ਵੀ ਅਸੀਂ ਜਲਦੀ ਕਰ ਲਾਂਗੇ। ਸਰ ਜੋ ਫੜੇ ਗਏ ਵਿਅਕਤੀ ਹਨ ਕਿੱਥੋਂ ਕਿੱਥੋਂ ਦੇ ਹਨ ਜੀ? ਇਹ ਦੋਨੇ ਬੰਦੇ ਤਿੰਨੇ ਹੀ ਰਾਧਾ ਰੋਡੇ ਪਿੰਡ ਦੇ ਹੈਗੇ ਨੇ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਪਰ ਨਸ਼ੇ ਕਰਨ ਦੇ ਆਦੀ ਨੇ ਜਿਸ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕਿਉਂਕਿ ਇਹਨੂੰ ਕੋਈ ਪੈਸੇ ਨਹੀਂ ਸੀਗੇ ਇਹਨਾਂ ਨੇ ਇਹ ਲੁੱਟ ਖੋਹ ਕਰਕੇ ਨਸ਼ੇ ਤੇ ਹੀ ਖਰੀਦਣਾ ਸੀ। ਸਰ ਇਸ ਨੂੰ ਸੁਣਨ ਦੇ ਵਿੱਚ ਆਇਆ ਕਿਸੇ ਖੇਡ ਨਾਲ ਵੀ ਸੰਬੰਧ ਰੱਖਦੇ ਨੇ ਇਹਨਾਂ ਚੋਂ ਜੋ ਪਤਾ ਲੱਗਿਆ ਹੈਗਾ ਜਿਹੜੇ ਨੇ ਖੋਹ ਕੀਤੀ ਸੀਗੀ ਵਰਿੰਦਰ ਸਿੰਘ ਉਹ ਕਬੱਡੀ ਖੇਡਦਾ ਹੈਗਾ, ਸਤਨਾਮ ਸਿੰਘ ਜਿਹੜਾ ਦੂਸਰਾ ਫੜਿਆ ਗਿਆ ਜਿਹੜਾ ਕਾਰ ਦਾ ਡਰਾਈਵਰ ਸੀ ਜਿਸ ਦੀ ਕਾਰ ਹੈ ਉਹ ਵੀ ਕਬੱਡੀ ਦਾ ਖਿਡਾਰੀ ਹੈਗਾ, ਪਰ ਇਹ ਛੋਟੇ ਲੈਵਲ ਦੇ ਕਬੱਡੀ ਦੇ ਪਲੇਅਰ ਨੇ, ਕੋਈ ਬਹੁਤੇ ਵੱਡੇ ਲੈਵਲ ਦੇ ਨਹੀਂ ਹੈਗੇ। ਸਰ ਸੁਣਨ ਦੇ ਵਿੱਚ ਇੰਟਰਨੈਸ਼ਨਲ ਪਲੇਅਰ ਸੀ? ਨਹੀਂ ਇਹ ਇਹੋ ਜਿਹਾ ਨਹੀਂ ਹੈਗਾ। ਸਰ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਲੇਡੀਜ਼ ਦੇ ਕੋਲ ਇੰਨੀ ਰਕਮ ਹੈ? ਲੇਡੀਜ਼ ਐਕਚੁਅਲੀ ਇਹ ਥੋੜ੍ਹਾ ਜਿਹਾ ਪਿੱਛਾ ਕਰਦੇ ਆਏ ਹੋਣਗੇ, ਉਹਦਾ ਬੈਂਕ ਤੋਂ ਉਹਨਾਂ ਨੇ ਦੇਖਿਆ ਵੀ ਬੈਂਕ ਤੋਂ ਨਿਕਲਿਆ ਤਾਂ ਇਹਨਾਂ ਨੂੰ ਲੱਗਿਆ ਵੀ ਪੈਸੇ ਹੋਣਗੇ ਤੇ ਸੁਨਿਆਰੇ ਦੇ ਜਾ ਰਹੀ ਹੈ, ਉਹੀ ਚੀਜ਼ ਇਹਨਾਂ ਦੇ ਮਾਇੰਡ ਦੇ ਉੱਤੇ ਰਹੀ ਹੋਏਗੀ ਵੀ ਇਹਦੇ ਕੋਲ ਪੈਸੇ ਹੋ ਸਕਦੇ ਨੇ, ਪਰ ਉਹਨੇ ਉਹ ਰਕਮ ਨਹੀਂ ਸੀ ਉਨੀ ਜਿੰਨੀ ਇਹਨਾਂ ਨੇ ਸੋਚਿਆ ਹੋਊ। ਕੀ ਵਾਰਨਿੰਗ ਦੇਣਾ ਚਾਹੋਗੇ? ਵਾਰਨਿੰਗ ਇਹੀ ਹੈ ਵੀ ਜੇ ਇਹੋ ਜਿਹੀ ਵਾਰਦਾਤਾਂ ਕਰੋਗੇ ਤਾਂ ਫੜੇ ਜਾਓਗੇ ਜਲਦੀ, ਇੱਕ ਨਾ ਇੱਕ ਦਿਨ ਫੜਿਆ ਜਾਣਾ। ਇੱਕ ਮੈਂ ਮੈਸੇਜ ਹੋਰ ਦੇਣਾ ਚਾਹੁੰਦਾ ਤੁਹਾਡੇ ਜ਼ਰੀਏ ਵੀ ਆਉਣ ਵਾਲਾ ਸੀਜ਼ਨ ਇਹ ਫਸਲ ਦਾ ਸੀਜ਼ਨ ਹੈ, ਲੋਕਾਂ ਨੂੰ ਪੈਸੇ ਬੈਂਕਾਂ 'ਚੋਂ ਲੈ ਕੇ ਜਾਂਦੇ ਨੇ ਤਾਂ ਲੈ ਕੇ ਬੈਂਕਾਂ 'ਚੋਂ ਪੈਸੇ ਲੈ ਕੇ ਜਾਣ ਲੱਗੇ ਜ਼ਰੂਰ ਅਵੇਅਰ ਰਹਿਣ ਕਿਉਂਕਿ ਬਹੁਤ ਉਹਨਾਂ ਦੀ ਪਸੀਨੇ ਦੀ ਹੱਕ ਦੀ ਕਮਾਈ ਹੁੰਦੀ ਹੈ ਜਿਹੜੀ ਕਿ ਇਹੋ ਜਿਹੇ ਚੋਰ ਚੁੱਕ ਕੇ ਲੈ ਜਾਂਦੇ ਨੇ, ਫਿਰ ਫੜੇ ਚੋਰ ਚੁੱਕ ਕੇ ਤਾਂ ਫੜੇ ਜਾਂਦੇ ਨੇ, ਜਿਵੇਂ ਇਹ ਤਾਂ ਕੱਲ੍ਹ ਹੀ ਫੜੇ ਗਏ, ਕੁਛ ਹੁੰਦਾ ਹਫ਼ਤੇ ਬਾਅਦ ਫੜੇ ਜਾਣਗੇ, ਮਹੀਨੇ ਬਾਅਦ ਫੜੇ ਜਾਣਗੇ, ਪਰ ਜਿਹੜੀ ਉਹਨਾਂ ਦੀ ਕਮਾਈ ਹੈ ਉਹ ਜਿੰਨੀ ਡਿਲੇ ਹੋ ਜਾਏਗੀ ਉਹ ਰਿਕਵਰ ਕਰਨੀ ਔਖੀ ਹੋ ਜਾਂਦੀ ਹੈ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕੈਸ਼ ਜਮ੍ਹਾਂ ਕਰਾਉਣ ਜਾਓ, ਕੈਸ਼ ਬੈਂਕ 'ਚੋਂ ਲੈਣ ਜਾਓ, ਤਾਂ ਤੁਸੀਂ ਆਪਦੇ ਨਾਲ ਘੱਟੋ ਘੱਟ ਦੋ ਬੰਦੇ ਇੱਕ ਦੋ ਬੰਦੇ ਨਾਲ ਜਾਓ, ਅਤੇ ਜਿਹੜੇ ਕੰਮ ਲਈ ਜੇ ਤੁਸੀਂ ਕੈਸ਼ ਮਤਲਬ ਬੈਂਕ 'ਚੋਂ ਕਢਾ ਕੇ ਕਿਸੇ ਨੂੰ ਦੇਣਾ ਹੈ, ਘਰੇ ਲੈ ਕੇ ਜਾਣਾ, ਤਾਂ ਉਹ ਕੰਮ ਨੂੰ ਪ੍ਰਾਇਰਟੀ ਦਿਓ, ਨਾ ਕਿ ਤੁਸੀਂ ਮਤਲਬ ਬੈਂਕ 'ਚੋਂ ਪੈਸੇ ਕਢਾਏ ਅਤੇ ਸਕੂਟਰ ਦੇ ਉੱਥੇ ਡਿੱਕੀ 'ਚ ਰੱਖੇ ਪੈਸੇ ਅਤੇ ਆਪ ਸਬਜ਼ੀ ਖਰੀਦਣ ਲੱਗੇ, ਉਹੀ ਜੀ ਅਣਗਹਿਲੀ ਨਾ ਕਰਿਆ ਕਰੋ। ਸਰ ਪੁਲਿਸ ਵੱਲੋਂ ਨਾਕੇ ਵੀ ਲਾ ਜਾਂਦੇ ਆ, ਚੈਕਿੰਗ ਵੀ ਕੀਤੀ ਜਾਂਦੀ ਹੈ, ਪਰ ਕਈ ਵਹੀਕਲ ਇੱਦਾਂ ਦੇਖੇ ਇਹਨਾਂ ਦੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਜਾਂ ਮੂੰਹ ਲਪੇਟ ਕੇ? ਉਹ ਅਸੀਂ ਉਹਦੇ ਰਿਗਾਰਡਿੰਗ ਅਸੀਂ ਵਿਸ਼ੇਸ਼ ਮੁਹਿੰਮ, SSP ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ, ਅਸੀਂ ਵਿਸ਼ੇਸ਼ ਮੁਹਿੰਮ ਚਲਾ ਰਹੇ ਹਾਂ। ਤੁਸੀਂ ਦੇਖੋਗੇ ਕਿ ਇਹੋ ਜਿਹੇ ਮੋਟਰਸਾਈਕਲ ਹੁਣ ਘੱਟ ਦਿਖਣਗੇ। ਅਸੀਂ ਪਟਾਕੇ ਵਾਲਿਆਂ ਦੇ ਖਿਲਾਫ਼ ਵੀ ਚੱਲ ਰਹੇ ਹਾਂ, ਜਿਹੜੇ ਟਰੈਕਟਰਾਂ 'ਤੇ ਡੈੱਕ ਲਗਾ ਕੇ ਚੱਲਦੇ ਨੇ ਉਹਨਾਂ ਨੂੰ ਵੀ ਮੇਰੀ ਵਾਰਨਿੰਗ ਹੈ ਵੀ ਇਹ ਸ਼ਹਿਰ 'ਚ ਨਹੀਂ ਚੱਲ ਸਕਦਾ, ਤੁਸੀਂ ਆਪਦੇ ਖੇਤ 'ਚ ਵਜਾ ਸਕਦੇ ਹੋ, ਪਰ ਸ਼ਹਿਰ 'ਚ ਇਹੋ ਜਿਹਾ ਨਾ ਕਰਿਆ ਕਰੋ, ਇਹ ਚੰਗਾ ਨਹੀਂ ਲੱਗਦਾ, ਇਹ ਮਤਲਬ ਗਲਤ ਹੈ। ਸਰ ਕੋਈ ਕਾਰਵਾਈ ਹੋਏਗੀ ਇਹਨਾਂ 'ਤੇ ਜੋ ਟਰੈਕਟਰ ਸ਼ਹਿਰ ਦੇ ਵਿੱਚ ਦੀ ਲੈ ਕੇ ਲੰਘਣੇ, ਕਿਉਂਕਿ 90% ਹੁੰਦੀ ਨਹੀਂ ਹੈਗੀ ਕਾਰਵਾਈ? ਅਸੀਂ ਚਲਾਨ ਕਰਾਂਗੇ ਇਹਨਾਂ ਦੇ ਜੀ, ਅਤੇ ਹੁਣ ਤਾਂ ਕੋਡ ਲੱਗਿਆ ਹੋਇਆ ਜੇ ਹੁਣ ਵੀ ਇਹ ਜਾਰੀ ਰਹਿਣਗੇ, ਅਸੀਂ ਮੈਸੇਜ ਨੂੰ ਦੋਨਾਂ ਨੂੰ ਹੀ ਕਹਿ ਰਹੇ ਹਾਂ ਵੀ ਇਹ ਜਿਹਾ ਨੂੰ ਬੰਦ ਕਰੋ ਟਰੈਕਟਰਾਂ ਨੂੰ, ਇਹਨਾਂ ਦੇ ਖਿਲਾਫ਼ ਕਾਰਵਾਈ ਕਰੋ, ਜੋ ਵੀ ਹੈ ਡੈੱਕ ਦਾ ਪਰਚਾ ਦਿਓ ਇਹਨਾਂ ਦੇ ਖਿਲਾਫ਼, ਇਹ ਹੋਏਗਾ ਜੀ।